मैं अवतार सिंह, रिटायर्ड डेयरी इंस्पैक्टर, डेयरी डिवेलपमेंट डिपार्टमेंट पंजाब। हुण असी दुधारू पशुओं लई बनाए जाने वाले कैटे शैड बारे विचार करते हाँ। सब तो पहला जदों आप डेयरी फार्म का काम शुरू करते हाँ, सब तो पहली जरूरत साड़ी कैटे शैड की होंदी है। साढ़े पंजाब दे विच असी मुख तौर पर मझां और गावां नूं ही डेयरी एनुअल मिलते हाँ। सो इस करके जो कैटल शैड डिजाइन किए जाते हैं वह मझां अते गाइयां दी जरूरत नूं मुख रखते ही डिजाइन किए गए हैं। इन्हां पशुआं कैटल शैडां दे विच असी पशुआं दे रहण दी थां अचार दे टोए, कैटल फीड वाला कमरा, टोके वाली मशीन, हरे चारे दा अचार, इस तो बिना मिल्किंग मशीन, मिल्किंग पार्लर, इन्हां सारियां जो प्रोविजन है वह कैटल शैड दे नाल पशुआं दे रहण वाली थां दे नाल ही कीतियां जाणियां चाहीदे हन। इसलिए जदों भी असीं पशुआं डेयरी फार्मिंग दा कम शुरू करना है तां लोड़ींदी थां इन्हां वास्ते होनी जरूरी है। और ये शैड जिहड़े असीं बनाउंदे आ पशुआं लई आरामदेह सहूलतां सारियां तरह दियां सहूलतां दे नाल लैस होने चाहीदे हन। और जिस तरह असी हर तरह की गर्मी सर्दी धुप छां इन्हां सारियां चीज़ां तो असी अपने शरीर नूं बचाउण लई सानूं बैडरूमां दी अच्छे बैडरूमां दी ते अच्छे घरां दी लोड़ है, इस तरह पशुआं नूं भी गर्मी सर्दी अते सुख सहूलत लई हर तरह बहुत अच्छे तरह के कैटल शैडां की लोड़ है जिन्हां दे विच हर तरह की सुख सहूलत मौजूद होवे। कैटल शैड दीआं विशेषतावां जिस तरह जिहड़े कैटल शैड असीं अजकल बना रहे हां मझां गाइयां वास्ते, इन्हां विच पशुआं दीआं सहूलतां नूं दा मुख ख्याल रख्या जांदा है। जिस तरह जेकर पशु नूं हर तरह का आराम मिले, उसनूं किसी तरह की स्ट्रैस ना उहदे शरीर ते होवे, पशु आराम महसूस करे, उहदे नाल काफ़ी हद तक पशु की दुध की पैदावार वधाई जा सकती है। असी आम तौर पर देखा है कि जदों गर्मियों के महीने में मई जून के महीने में तापमान बहुत ज़्यादा बढ़ जाता है, पशु बेआराम महसूस करते हैं, तो उस समय के पशुओं की दुध की पैदावार घट जाती है। इस तरह सर्दियों के मौसम में जदों लगातार बहुत ज़्यादा सर्दी पैंदी है, लगातार धुंध पैंदी है, पशु अपने शरीर पर स्ट्रैस महसूस करता है, उस समय के दुध की पैदावार अते दुध की खैट घट जाती है। सो इन्हां चीज़ां नूं मुख रखदिआं होइआं इस तरह के कैटल शैड डिजाइन किए गए हैं जिन्हां विच इन्हां चीज़ां का हर तरह नाल ख्याल रख्या जाता है। सो महकमे वल्लों डिजाइन किए गए शैडां दे विच इन्हां चीज़ां जिद्दां हेठ लिखियां विशेषतावां पाईआं जांदीआं हन। नंबर एक, इन्हां शैडां दे विच पशुआं नूं खुले रख्या जाता है, पशु अपनी मर्जी दे नाल शैड दे अंदर, शैड दे बाहर, धुप दे विच, छां दे विच, कच्ची थां ते जां पक्की थां ते आ जा सकदे हन। इस दे नाल पशुआं दी एक्सरसाइज़ भी हुंदी रहिंदी है और पशुआं दी सेहत ठीक रहिंदी है। उस दे नाल नाल पशुआं नूं खुले रखण दे नाल डेयरी फार्मर दा लेबर दा खर्चा, उहदी खेचल बहुत घट जाती है। सो लूज़ हाउसिंग इहदे विच, इन्हां शैडां दे विच लूज़ हाउसिंग दी प्रोविजन है। दूसरी चीज़ दे विच शैड, टोटल शैड जिहड़ा असीं बणाउंदे आ उहदे विच कुछ हिस्सा कवर करदे आ, छत्या रख्या जांदा है, और कुछ हिस्सा उहदा अणछत्या रख्या जांदा है ਤਾਂ ਕਿ ਪਸ਼ੂ ਆਪਣੀ ਮਰਜ਼ੀ ਦੇ ਨਾਲ ਛੱਤੀ ਹੋਈ ਥਾਂ ਦੇ ਵਿੱਚ ਜਾਂ ਧੁੱਪ ਦੇ ਵਿੱਚ ਜਾਂ ਛਾਂ ਦੇ ਵਿੱਚ ਆਪਣੀ ਮਰਜ਼ੀ ਨਾਲ ਬੈਠ ਸਕਦਾ ਹੈ, ਖੜ੍ਹ ਸਕਦਾ ਹੈ, ਆਰਾਮ ਕਰ ਸਕਦਾ ਹੈ। ਇਸ ਤੋਂ ਬਾਅਦ ਪਸ਼ੂ ਦੇ ਜਿਹੜਾ ਸਾਡਾ ਸ਼ੈੱਡ ਹੈਗਾ ਉਹਦਾ ਫਰਸ਼ ਕੁਛ ਕੱਚਾ ਵੀ ਰੱਖਿਆ ਜਾਂਦਾ ਹੈ ਔਰ ਕੁਛ ਕੱਚਾ ਵੀ ਰੱਖਿਆ ਜਾਂਦਾ ਹੈ। ਪਸ਼ੂ ਆਪਣੀ ਮਰਜ਼ੀ ਨਾਲ ਕੱਚੇ ਥਾਂ 'ਤੇ ਵੀ ਬੈਠ ਸਕਦਾ ਹੈ, ਪੱਕੇ ਫਰਸ਼ 'ਤੇ ਵੀ ਬੈਠ ਸਕਦਾ ਹੈ, ਔਰ ਕਿਉਂਕਿ ਆਮ ਤੌਰ 'ਤੇ ਪਸ਼ੂ ਕੱਚੇ ਫਰਸ਼ ਦੇ ਵਿੱਚ ਆਰਾਮ ਮਹਿਸੂਸ ਕਰਦੇ ਹਨ, ਉਹਨਾਂ ਨੂੰ ਕੱਚੇ ਪੱਕੇ ਫਰਸ਼ 'ਤੇ ਬੈਠਣ ਦਾ ਔਰ ਕਾਫ਼ੀ ਔਖਿਆਈ ਮਹਿਸੂਸ ਕਰਦੇ ਹਨ। ਇਸ ਲਈ ਆਮ ਤੌਰ 'ਤੇ ਜਿਹੜੇ ਪਸ਼ੂ ਹੈ ਉਹ ਕੱਚੇ ਥਾਂ 'ਤੇ ਵਿੱਚ ਬਹਿੰਦੇ ਅਤੇ ਆਰਾਮ ਕਰਦੇ ਹਨ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹਾਂ, ਸ਼ੈੱਡ ਦੇ ਫਰਸ਼ ਕੱਚੇ ਅਤੇ ਪੱਕੇ ਦੋਵੇਂ ਤਰ੍ਹਾਂ ਦੇ ਰੱਖੇ ਜਾਂਦੇ ਹਨ। ਇਹਨਾਂ ਸ਼ੈੱਡਾਂ ਵਿੱਚ ਖੁਰਲੀ ਦੀ ਦਿਸ਼ਾ ਅਸੀਂ ਪੂਰਬ ਤੋਂ ਪੱਛਮ ਰੱਖਦੇ ਹਾਂ। ਇਸ ਦੇ ਨਾਲ ਸ਼ੈੱਡ ਦਾ ਜਿਹੜਾ ਦੱਖਣ ਵਾਲਾ ਪਾਸਾ ਹੈ ਉਹ ਖੁੱਲ੍ਹਾ ਰੱਖਿਆ ਜਾਂਦਾ ਹੈ ਤਾਂ ਕਿ ਸਰਦੀਆਂ ਦੇ ਵਿੱਚ ਸੂਰਜ ਦੀ ਧੁੱਪ ਖੁਰਲੀ
ਦੇ ਨੇੜੇ ਤੱਕ ਕਾਫੀ ਦੂਰ ਤੱਕ ਅੰਦਰ ਜਾ ਸਕਦੀ ਹੈ, ਜਿਸ ਦੇ ਨਾਲ ਸ਼ੈੱਡ ਸੁੱਕਾ ਰਹਿੰਦਾ ਹੈ ਔਰ ਉਹਦੀ ਜਿਹੜੀ ਹੈ ਸ਼ੈੱਡ ਦੀ ਸਲਾਬ ਚੱਕੀ ਜਾਂਦੀ ਹੈ। ਅਤੇ ਉਸ ਤੋਂ ਬਾਅਦ ਜਿਹੜੀ ਖੋਲੀ ਦੀ ਦਿਸ਼ਾ ਪੂਰਬ ਤੋਂ ਪੱਛਮ ਰੱਖਣ ਦੇ ਨਾਲ ਜਿਹੜਾ ਸ਼ੈੱਡ ਦੀ ਡਾਇਰੈਕਸ਼ਨ ਹੈ ਉਹਦੀ ਉੱਤਰ ਤੋਂ ਦੱਖਣ ਬਣਾਈ ਜਾਂਦੀ ਹੈ। ਇਸ ਤੋਂ ਅੱਗੇ ਜਿਹੜੀ ਇਸ ਇਹਨਾਂ ਸ਼ੈੱਡਾਂ ਦੇ ਵਿੱਚ ਪਸ਼ੂਆਂ ਨੂੰ ਚਾਰਾ ਪਾਉਣ ਦੀ, ਹਰਾ ਚਾਰਾ ਪਾਉਣ ਦੀ ਜਾਂ ਫੀਡਿੰਗ ਦੀ ਪ੍ਰੋਵੀਜ਼ਨ ਹੈ ਉਹ ਸ਼ੈੱਡ ਦੇ ਬਾਹਰੋਂ ਕੀਤੀ ਜਾਂਦੀ ਹੈ। ਖੁਰਲੀ ਦੇ ਬਾਹਰ 7 ਫੁੱਟ ਦਾ ਰਸਤਾ ਰੱਖਿਆ ਜਾਂਦਾ ਹੈ ਪਸ਼ੂਆਂ ਨੂੰ ਖੁਰਲੀ ਵਿੱਚ ਚਾਰਾ ਪਾਉਣ ਲਈ, ਤਾਂ ਕਿ ਸਾਨੂੰ ਪਸ਼ੂਆਂ ਨੂੰ ਚਾਰਾ ਪਾਉਣ ਲਈ ਪਸ਼ੂਆਂ ਦੇ ਅੰਦਰ ਨਾ ਵੜਨਾ ਪਵੇ, ਕਿਉਂਕਿ ਅੰਦਰ ਵੜਨ ਦੇ ਨਾਲ ਪਸ਼ੂਆਂ ਦੇ ਅੰਦਰ ਜਾਣ ਦੇ ਨਾਲ ਕਈ ਤਰ੍ਹਾਂ ਦਾ ਪਸ਼ੂ ਸਾਨੂੰ ਟੱਕਰ ਵੀ ਮਾਰ ਸਕਦੇ ਹੈ ਔਰ ਉਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਮੁਸ਼ਕਿਲ ਵੀ ਪੇਸ਼ ਆਉਂਦੀ ਹੈ। ਇਸ ਲਈ ਇਹਨਾਂ ਦੇ ਸ਼ੈੱਡਾਂ ਦੇ ਵਿੱਚ ਖੋਲੀ ਵਿੱਚ ਚਾਰਾ ਪਾਉਣ ਲਈ ਬਾਹਰ ਦੇ ਬਾਹਰ ਖੋਲੀ ਤੋਂ ਬਾਹਰ 7 ਫੁੱਟ ਦਾ ਰਸਤਾ ਰੱਖਿਆ ਜਾਂਦਾ ਹੈ, ਤਾਂ ਕਿ ਚਾਰਾ ਪਾਉਣ ਲਈ ਜਾਂ ਫੀਡਿੰਗ ਲਈ ਸਾਨੂੰ ਸ਼ੈੱਡ ਦੇ ਅੰਦਰ ਨਾ ਆਉਣਾ ਪਵੇ। ਇਹ ਜਿਹੜੇ ਸ਼ੈੱਡ ਬਣਾਏ ਗਏ ਇਹਨਾਂ ਦਾ ਡਿਜ਼ਾਇਨ ਇਸ ਤਰ੍ਹਾਂ ਕੀਤਾ ਗਿਆ ਹੈ ਕਿ ਇਹਨਾਂ ਦੀ ਛੱਤ ਸਿਰਫ ਪਿੱਲਰਾਂ 'ਤੇ ਪਾਈ ਜਾਂਦੀ ਹੈ। ਇਸ ਦੇ ਵਿੱਚ ਦੀਵਾਰਾਂ ਬਹੁਤ ਘੱਟ ਕੀਤੀਆਂ ਜਾਂਦੀਆਂ। ਇਸ ਦੇ ਨਾਲ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਦੀਵਾਰਾਂ ਬਣਾਉਣ ਦੇ ਨਾਲ ਦੀਵਾਰਾਂ ਦੇ ਵਿੱਚ ਜਿਹੜੀਆਂ ਖੱਡਾਂ ਰਹਿੰਦੀਆਂ ਉਹਨਾਂ ਦੇ ਵਿੱਚ ਸੁਰਾਖ ਰਹਿੰਦੇ ਹੈ, ਉਹਨਾਂ ਸੁਰਾਖਾਂ ਦੇ ਵਿੱਚ ਬਹੁਤ ਸਾਰੇ ਕਿਰਮ ਚਿਚੜੀਆਂ ਦੇ ਅੰਡੇ ਦੇ ਦਿੰਦੀਆਂ ਔਰ ਉਹ ਕਈ ਤਰ੍ਹਾਂ ਦੀ ਬਿਮਾਰੀਆਂ ਦੀਆਂ ਕਾਰਨ ਬਣਦੀਆਂ ਔਰ ਜਿਸ ਕਰਕੇ ਚਿਚੜੀਆਂ ਉਹਨਾਂ ਸ਼ੈੱਡਾਂ ਦੇ ਵਿੱਚੋਂ ਖਤਮ ਨਹੀਂ ਹੁੰਦੀਆਂ ਔਰ ਇਸ ਚੀਜ਼ ਨੂੰ ਕਵਰ ਕਰਨ ਵਾਸਤੇ ਇਹਨਾਂ ਸ਼ੈੱਡਾਂ ਦੇ ਜਿਹੜੀਆਂ ਦੀਵਾਰਾਂ ਨਹੀਂ ਬਣਾਈਆਂ ਜਾਂਦੀਆਂ, ਸਿਰਫ ਪਿੱਲਰਾਂ 'ਤੇ ਹੀ ਇਹਨਾਂ ਦੀ ਛੱਤ ਪਾਈ ਜਾਂਦੀ ਹੈ। ਗਰਮੀ ਤੋਂ ਬਚਾਉਣ ਲਈ ਇਹਨਾਂ ਸ਼ੈੱਡਾਂ ਦੇ ਵਿੱਚ ਖਾਸ ਪ੍ਰਬੰਧ ਕੀਤੇ ਜਾਂਦੇ ਹਨ, ਕਿਉਂਕਿ ਸ਼ੈੱਡ ਚਾਰੇ ਪਾਸੇ ਤੋਂ ਖੁੱਲ੍ਹੇ ਰੱਖੇ ਜਾਂਦੇ ਹਨ, ਹਵਾਦਾਰ ਬਣਾਏ ਜਾਂਦੇ ਹਨ, ਚਾਰੇ ਪਾਸੇ ਤੋਂ ਹਵਾ ਸ਼ੈੱਡ ਦੇ ਅੰਦਰ ਆ ਜਾ ਸਕਦੀ ਹੈ। ਸ਼ੈੱਡ ਦੇ ਨਾਲ ਲੱਗਦੇ ਇੱਕ ਪਾਸੇ ਪੱਛਮ ਵਾਲੇ ਪਾਸੇ ਛਾਂਦਾਰ ਦਰਖਤ ਲਾਏ ਜਾਂਦੇ ਹਨ, ਤਾਂ ਕਿ ਪਸ਼ੂਆਂ ਨੂੰ ਗਰਮੀਆਂ ਤੋਂ ਬਚਾਇਆ, ਗਰਮੀ ਦੇ ਮਹੀਨੇ ਵਿੱਚ ਗਰਮੀ ਹੀਟ ਸਟ੍ਰੈਸ ਤੋਂ ਬਚਾਇਆ ਜਾ ਸਕੇ। ਸ਼ੈੱਡ ਚਾਰੇ ਪਾਸੇ ਤੋਂ ਖੁੱਲ੍ਹੇ ਹਵਾਦਾਰ ਹੁੰਦੇ ਹਨ। ਇਹਨਾਂ ਸ਼ੈੱਡਾਂ ਦੀ ਛੱਤ ਕਾਫੀ ਉੱਚੀ ਰੱਖੀ ਜਾਂਦੀ ਹੈ, ਜੋ ਕਿ ਸਾਈਡਾਂ ਤੋਂ 13 ਫੁੱਟ ਉੱਚੀ ਔਰ ਸੈਂਟਰ ਤੋਂ 19-20 ਫੁੱਟ ਉੱਚੀ ਹੁੰਦੀ ਹੈ, ਤਾਂ ਕਿ ਗਰਮੀਆਂ ਦੇ ਮਹੀਨੇ ਵਿੱਚ ਛੱਤ ਤੋਂ ਆਉਣ ਵਾਲੀ ਗਰਮੀ ਪਸ਼ੂਆਂ ਤੱਕ ਨਾ ਪਹੁੰਚ ਸਕੇ ਔਰ ਬਾਹਰ ਦੀਵਾਰ ਹਵਾ ਦੇ ਨਾਲ ਹੀਟ ਰੇਡੀਏਸ਼ਨ ਬਾਹਰ ਦੀਵਾਰ ਬਾਹਰ ਨਿਕਲ ਜਾਣ। ਬਾਕੀ ਇਹਨਾਂ ਸ਼ੈੱਡਾਂ ਦੇ ਵਿੱਚ ਪਸ਼ੂਆਂ ਨੂੰ ਗਰਮੀਆਂ ਤੋਂ ਬਚਾਉਣ ਲਈ ਕੂਲਿੰਗ ਸਿਸਟਮ ਲਾਏ ਜਾਂਦੇ ਹਨ। ਮੱਝਾਂ ਦੇ ਸ਼ੈੱਡ ਵਿੱਚ ਅਸੀਂ ਨਹਾਉਣ ਵਾਲੇ ਛੱਪੜ ਪੱਕੇ ਛੱਪੜ ਬਣਾ ਸਕਦੇ ਹਾਂ, ਗਾਂਯਾਂ ਦੇ ਸ਼ੈੱਡਾਂ ਵਿੱਚ ਵੀ ਆਪਾਂ ਪੱਕੇ ਛੱਪੜ ਬਣਾ ਸਕਦੇ ਹਾਂ। ਇਸ ਤੋਂ ਬਿਨਾਂ ਛੱਤਾਂ ਦੇ ਵਿੱਚ ਅਸੀਂ ਫੁਆਰੇ ਲਾ ਸਕਦੇ ਹਾਂ, ਪਸ਼ੂਆਂ ਨੂੰ ਸ਼ੈੱਡਾਂ ਨੂੰ ਠੰਡਾ ਰੱਖਣ ਲਈ ਫੁਆਰੇ ਲਾ ਸਕਦੇ ਹਾਂ, ਜਾਂ ਫੋਗ ਸਿਸਟਮ ਵਾਲੇ ਸਪਰੇ ਕਰਨ ਵਾਲੇ ਪੱਖੇ ਜਿਹਦੇ ਨਾਲ ਫੋਗ ਦੀ ਸਪਰੇ ਹੁੰਦੀ ਹੈ, ਉਸਦੇ ਨਾਲ ਸ਼ੈੱਡ ਠੰਡਾ ਰਹਿੰਦਾ ਅੰਦਰੋਂ। ਇਹ ਕੁਛ ਉਪਾਅ ਜਿਹੜੇ ਹੈ ਸ਼ੈੱਡਾਂ ਦੇ ਵਿੱਚ ਕੀਤੇ ਜਾਂਦੇ ਹੈ, ਤਾਂ ਕਿ ਸ਼ੈੱਡ ਗਰਮੀਆਂ ਤੋਂ ਪਸ਼ੂਆਂ ਨੂੰ ਬਚਾਇਆ ਜਾ ਸਕੇ ਔਰ ਹਰ ਤਰ੍ਹਾਂ ਦੀ ਸੁੱਖ ਸਹੂਲਤ ਪਸ਼ੂਆਂ ਨੂੰ ਮਿਲੇ ਔਰ ਆਰਾਮ ਦੇ ਨਾਲ ਪਸ਼ੂ ਆਪਣੇ ਸ਼ੈੱਡਾਂ ਦੇ ਵਿੱਚ ਬੈਠ ਉੱਠ ਆ ਜਾ ਸਕਦੇ ਹਨ। ਇਹ ਸ਼ੈੱਡ ਆਮ ਤੌਰ 'ਤੇ 2 ਤਰ੍ਹਾਂ ਦੇ ਹੁੰਦੇ ਹਨ। ਨੰਬਰ 1 ਤਾਂ ਸਿੰਗਲ ਰੋ ਹੁੰਦੇ, ਸਿੰਗਲ ਰੋ ਸ਼ੈੱਡਾਂ ਦੇ ਵਿੱਚ ਅਸੀਂ ਇੱਕ ਪਾਸੇ ਖੁਰਲੀ ਬਣਾਉਂਦੇ ਹਾਂ ਔਰ ਪਸ਼ੂ ਚਾਰਾ ਖਾਣ ਲਈ ਜਾਂ ਪਸ਼ੂਆਂ ਨੂੰ ਚਾਰਾ ਪਾਉਣ ਲਈ ਇੱਕ ਲਾਈਨ ਦੇ ਵਿੱਚ ਆਪਾਂ ਖੜ੍ਹੇ ਕਰਦੇ ਹਾਂ। ਖੁਰਲੀ ਦੇ ਉੱਪਰ ਚਾਰਾ ਖਾਣ ਲਈ ਇੱਕ ਲਾਈਨ ਵਿੱਚ ਪਸ਼ੂ ਖੜ੍ਹੇ ਹੁੰਦੇ ਹਨ। ਡਬਲ ਰੋ ਸ਼ੈੱਡਾਂ ਦੇ ਵਿੱਚ ਪਸ਼ੂ ਚਾਰਾ ਖਾਣ ਲਈ 2 ਲਾਈਨਾਂ ਵਿੱਚ ਖੜ੍ਹੇ ਹੁੰਦੇ ਹਨ ਔਰ 2 ਲਾਈਨਾਂ ਜਿਹੜੀਆਂ ਹੈ ਇੱਕ ਖੁਰਲੀ ਬਣਾਈ ਜਾਂਦੀ ਹੈ ਔਰ ਖੁਰਲੀ ਦੇ ਦੋਵੇਂ ਪਾਸੇ ਪਸ਼ੂ ਖੜ੍ਹੇ ਹੋ ਕੇ ਚਾਰਾ ਖਾਂਦੇ ਹਨ। ਸੋ ਇਹ ਦੋਵੇਂ ਤਰ੍ਹਾਂ ਦੇ ਸ਼ੈੱਡ ਅਸੀਂ ਬਣਾ ਸਕਦੇ ਹਾਂ। ਇਸ ਤੋਂ ਬਿਨਾਂ ਮੱਝਾਂ ਔਰ ਗਾਵਾਂ ਦੀ ਸ਼ੈੱਡਾਂ ਦਾ ਡਿਜ਼ਾਇਨ ਅਲੱਗ ਅਲੱਗ ਜੋ ਬਣਾਇਆ ਜਾਂਦਾ ਹੈ, 10 ਗਾਈਆਂ ਲਈ ਸ਼ੈੱਡ ਬਣਾਇਆ ਜਾਂਦਾ, ਉਸਦਾ ਡਿਜ਼ਾਇਨ, ਉਸਦੀ ਮਈਅਰਮੈਂਟ, ਉਸਦੀ ਡਿਮੈਂਸ਼ਨਸ ਇਸ ਤਰ੍ਹਾਂ ਹਨ। ਇਹ 10 ਗਾਈਆਂ ਵਾਲਾ ਸ਼ੈੱਡ ਅਸੀਂ ਆਮ ਤੌਰ 'ਤੇ 20 ਗਾਈਆਂ ਲਈ ਵਰਤ ਸਕਦੇ ਹਾਂ। 10 ਗਾਈਆਂ ਵਾਲਾ ਸਿੰਗਲ ਰੋ ਸ਼ੈੱਡ ਜਿਹੜਾ ਹੈ ਇਸ ਦੀ ਮਈਅਰਮੈਂਟ 60 ਫੁੱਟ × 70 ਫੁੱਟ 4200 ਵਰਗ ਫੁੱਟ ਹੁੰਦੀ ਹੈ। ਇਸ ਦੇ ਵਿੱਚੋਂ 60 ਫੁੱਟ × 42 ਫੁੱਟ 2520 ਵਰਗ ਫੁੱਟ ਕਵਰਡ ਏਰੀਆ ਹੁੰਦਾ ਹੈ ਅਤੇ ਬਾਕੀ ਦਾ ਏਰੀਆ ਅਨਕਵਰਡ ਰੱਖਿਆ ਜਾਂਦਾ ਹੈ।
इस तरह जी डबल रो शैड हैगा इसकी टोटल मेजरमेंट टोटल डायमेंशन 60 फुट गुणा 124 फुट 7440 वर्ग फुट हुंदा है। इस दे विचों 60 फुट गुणा 84 फुट छत्या हुआ एरिया हुंदा है ते बाकी अनकवर्ड एरिया रख्या जाता है। सिंगल रो शैड दे विच शैड दे उत्तर वाले पासे 7 फुट रस्ता रख के 7 फुट पक्का रस्ता रख्या जाता है। उस तो अगे 3 फुट चौड़ी 1.5 फुट ऊंची पौना फुट डूंगी 9 इंच डूंगी खुरली बनाई जाती है और इस खुरली का फर्श गोल रख्या जाता है। खुरली तो अगे 7 फुट पक्का फर्श खड़िया इटा का लाया जाता है। पक्के फर्श तो अगे 1 फुट चौड़ी 1 इंच डूंगी नाली बनाई जाती है जो नाली जो थले तो गोल बनाई जाती है। इस तो अगे 7 फुट खड़िया इटा का पक्का फर्श लाया जाता है। इस तरह खुरली तो 14 फुट पक्का फर्श लाया जाता है विचाले 1 फुट की नाली रखी जाती है। इस तो बिना शैड का बाकी सारा फर्श कच्चा रखा जाता है। शैड की छत पाने लई शैड के उत्तर वाले पासे 3 पिलर 30 फुट की डिस्टेंस से खड़े किए जाते हैं जो कि 13 फुट उच्चे रखे जाते हैं। इस तरह साउथ विच दक्षिण विच 28 फुट दूर दूरी पर 3 पिलर फिर 30 फुट की दूरी पर बनाए जाते हैं। इस तरह ये पिलर टू पिलर दोहां पासे 28 फुट रस्ता हो गया 28 फुट डिस्टेंस होंदा है। तो इस तो 7 फुट बाहर छत रखी जाती उत्तर विच 7 फुट दक्षिण विच बाहर रखी जाती है। तो टोटल केवल एरिया जिहड़ा हैगा 42 फुट बाई 60 फुट हो जाता है और टोटल खुरली दा खुरली जिहड़ी पूर्व तो दक्षिण है उसकी लंबाई 60 फुट होंदी है। इस खुरली दे विच आपां 20 गाइयां रख सकते हाँ। इन्हां इस खुरली दी आपां जां शैड नूं तुसीं कह सकते हो कि 60 फुट खुरली जिहड़ी है इसदा 3 हिस्सों में वंडिया जाता है। उत्तर तो दक्षिण पाइपां की मदद नाल असीं जिहड़ी पार्टीशन कर सकते हाँ 30 फुट का एक हिस्सा 15-15 फुट के दो हिस्से 30 फुट का जिहड़ा मेन हिस्सा है वह दुधारू गाइयां लई उस तो बाद 15 फुट का हिस्सा गब्बण गाइयां लई जो 15 फुट का हिस्सा हैगा वह छोटे पशुओं लई छोटे कट्टुआं बछुआ लई वरत्या जाता है। इस तो बिना मझां लई शैड बनाउण लई जो डिजाइन मझां लई जो शैड बनाया जाता उसका डिजाइन टोटल एरिया दे विच असीं 40 फुट ते 60 40 फुट गुणा 60 फुट 240 वर्ग फुट रख्या जाता है और इहदे विचों 40 फुट गुणा 36 फुट 1200 फुट एरिया कवर्ड एरिया 1200 फुट ही अनकवर्ड एरिया रख्या जाता है। इहदे विच खुरली की लंबाई 40 फुट और इसकी दिशा पूर्व तो पछम ही बनाई रखी जाती है और इस शैड की दो पार्टीशन की 30 फुट एक और 10 फुट की एक पार्टीशन की जाती है। इसकी खुरली भी शैड के उत्तर वाले पासे सिंगल रोज शैड के शैड के उत्तर वाले पासे 7 फुट रस्ता रख के 3 फुट चौड़ी खुरली 1.5 फुट पशुओं वाले पासे तो उच्ची और 1.5 फुट डूंगी ते थले तो फर्श तो गोल खुरली बनाई जाती है। 30 फुट ते 10 फुट के दो हिस्से बनाए जाते हैं। 30 फुट का हिस्सा मझां वास्ते और 10 फीट का जिहड़ा 10 फुट का हिस्सा है वह बछुआ छोटे कट्टुआं बछुआ वास्ते वरत्या जाता है। इसका फर्श शैड का फर्श गाइयां मझां वाली शैड का फर्श खुरली तो अगे 7 फुट पक्का खड़िया इटा का उस तो अगे 1 फुट चौड़ी नाली 1 फुट चौड़ी 1 फुट डूंग 1 इंच डूंगी और नाली इस तो अगे 4 फुट पक्का फर्श इट खड़िया इटा का लाया जाता है। इस तो बिना शैड के अंदर पशुओं नूं पानी पीण लई पानी के टैंक बनाए जाते हैं जो 3 फुट लंबे 3 फुट चौड़े ते 1.5 फुट डूंगे बनाए जाते हैं। डबल रो शैड के विच गाइयां दे शैड विच टोटल एरिया 60 फुट गुणा 124 फुट 7440 वर्ग फुट बनाया जाता है। इस दे विच शैड दे विचकार 7 फुट रस्ता रख के
ਉਹਦੇ ਦੋਨੇ ਪਾਸੇ ਦੋ ਖੁਰਲੀਆਂ ਬਣਾਈਆਂ ਜਾਂਦੀਆਂ ਹਨ। 7 ਫੁੱਟ ਰਸਤਾ ਪੈਸੇ ਰੱਖਿਆ ਜਾਂਦਾ ਪਸ਼ੂਆਂ ਦੀ ਫੀਡਿੰਗ ਲਈ, ਪਸ਼ੂਆਂ ਨੂੰ ਫੀਡ ਪਾਉਣ ਲਈ, ਚਾਰਾ ਪਾਉਣ ਲਈ। ਇਹ ਦੋਨਾਂ ਪਾਸੇ ਖੁਰਲੀਆਂ 3 ਫੁੱਟ ਚੌੜੀਆਂ, 1.5 ਫੁੱਟ ਉੱਚੀਆਂ ਅਤੇ 1.5 ਫੁੱਟ ਡੂੰਘੀਆਂ। ਸੋ ਇਹ ਦੋ ਇਹਨਾਂ ਕਿਸਮ ਦੇ ਇਸ ਕਿਸਮ ਦੇ ਸ਼ੈੱਡਾਂ ਵਿੱਚ ਪਸ਼ੂ 2 ਲਾਈਨਾਂ ਵਿੱਚ ਚਾਰਾ ਖਾਣ ਲਈ ਖੜ੍ਹਦੇ ਹਨ। ਜੋ ਸਿੰਗਲ ਰੋ ਸ਼ੈੱਡ ਹੈ, ਆਮ ਤੌਰ 'ਤੇ ਅਸੀਂ 20 ਗਾਈਆਂ ਵਾਸਤੇ ਜਾਂ 20 ਪਸ਼ੂਆਂ ਤੱਕ ਰਿਕਮੈਂਡ ਕਰਦੇ ਹਾਂ। ਪਰ ਜੇ ਆਪਣੇ ਪਸ਼ੂ ਜ਼ਿਆਦਾ ਰੱਖਣੇ ਹੋਣ ਤਾਂ, ਕਿਉਂਕਿ 20 ਪਸ਼ੂਆਂ ਲਈ 20 ਪਸ਼ੂਆਂ ਲਈ 60 ਫੁੱਟ ਲੰਬੀ ਖੁਰਲੀ ਦੀ ਲੋੜ ਹੈ। ਸੋ ਜੇ ਆਪਾਂ 200-300 ਪਸ਼ੂ ਰੱਖਣੇ ਹੋਣ ਤਾਂ ਖੁਰਲੀ ਦੀ ਲੰਬਾਈ ਕਾਫੀ ਜ਼ਿਆਦਾ ਬਚ ਜਾਂਦੀ ਹੈ, ਜੋ ਕਿ ਉੱਤਰ ਤੋਂ ਪੂਰਬ ਤੋਂ ਪੱਛਮ ਕਾਫੀ ਦੂਰ ਤੱਕ ਚਲੇ ਜਾਏਗੀ। ਔਰ ਸ਼ੈੱਡ ਦਾ ਡਿਜ਼ਾਇਨ ਕੋਈ ਠੀਕ ਨਹੀਂ ਰਹਿੰਦਾ, ਇਸ ਲਈ ਜਦੋਂ ਪਸ਼ੂ ਜ਼ਿਆਦਾ ਰੱਖਣੇ ਹੋਣ ਤਾਂ ਡਬਲ ਰੋ ਸ਼ੈੱਡ ਹੀ ਅਸੀਂ ਰਿਕਮੈਂਡ ਕਰਦੇ ਹਾਂ। ਮੱਝਾਂ ਲਈ ਬਣਾਏ ਜਾਣ ਵਾਲੇ ਸ਼ੈੱਡ ਦੇ ਵਿੱਚ ਮੱਝਾਂ ਲਈ ਨਹਾਉਣ ਲਈ ਪੱਕਾ ਟੋਭਾ ਵੀ ਬਣਾਇਆ ਜਾਂਦਾ ਹੈ। ਸ਼ੈੱਡ ਦੇ ਵਿੱਚ ਉਪਰੋਕਤ ਪਸ਼ੂਆਂ ਦੇ ਰਹਿਣ ਦੇ ਥਾਂ ਤੋਂ ਬਿਨਾਂ, ਰਹਿਣ ਵਾਲੀ ਸ਼ੈੱਡ ਤੋਂ ਬਿਨਾਂ ਹੋਰ ਨਾਲ ਲੱਗਦੇ ਕਮਰੇ, ਜਿਹਦੇ ਵਿੱਚ ਟੋਕੇ ਵਾਲੀ ਮਸ਼ੀਨ ਲਾਉਣ ਲਈ ਥਾਂ, ਟੋਕਾ ਸਟੋਰ, ਇਸ ਤੋਂ ਬਿਨਾਂ ਫੀਡ ਲਈ ਸਟੋਰ, ਤੂੜੀ ਲਈ ਸਟੋਰ, ਸਾਈਲੋਪਿਟ ਹਰਾ ਚਾਰਾ, ਹਰੇ ਚਾਰੇ ਦਾ ਅਚਾਰ ਬਣਾਉਣ ਲਈ ਇਹ ਬਹੁਤ ਜ਼ਰੂਰੀ ਹਨ। ਕੈਟਲ ਸ਼ੈੱਡ ਦੇ ਨੇੜੇ, ਬਿਲਕੁਲ ਨੇੜੇ, ਸੈਲੋਪਿਟ ਜਾਂ ਹਰੇ ਚਾਰੇ ਦਾ ਸਾਈਲੇਜ ਅਚਾਰ ਬਣਾਉਣ ਲਈ ਟੋਇਆ ਬਣਾਇਆ ਜਾ ਸਕਦਾ ਹੈ। ਔਰ ਇਸ ਟੋਏ ਦਾ ਜਿਹੜਾ ਸਾਈਜ਼ 20 ਫੁੱਟ × 13 ਫੁੱਟ × 5 ਫੁੱਟ, ਇਸ ਸਾਈਜ਼ ਦਾ ਆਪਾਂ ਟੋਆ ਬਣਾਇਆ ਸਕ ਹਰੇ ਚਾਰੇ ਲਈ ਟੋਆ ਬਣਾ ਸਕਦੇ ਹਾਂ। ਇਸ ਤੋਂ ਬਿਨਾਂ ਸ਼ੈੱਡ ਦੇ ਨਾਲ ਦੁੱਧ ਚੋਣ ਲਈ ਅਲੱਗ ਜਗ੍ਹਾ ਬਣਾਈ ਜਾਂਦੀ ਹੈ, ਜਿਸ ਨੂੰ ਆਪਾਂ ਮਿਲਕਿੰਗ ਪਾਰਲ ਕਹਿੰਦੇ ਹਾਂ। ਸੋ ਸਾਰੇ ਗਾਈਆਂ ਮੱਝਾਂ ਦੇ ਦੀ ਚੁਆਈ, ਦੁੱਧ ਦੀ ਚੁਆਈ ਅਲੱਗ ਥਾਂ 'ਤੇ ਕੀਤੀ ਜਾਂਦੀ ਹੈ। ਔਰ ਇਹ ਮਿਲਕਿੰਗ ਪਾਰਲ ਬਿਲਕੁਲ ਸ਼ੈੱਡ ਦੇ ਨਾਲ ਹੋਣਾ ਚਾਹੀਦਾ, ਜਿੱਥੇ ਕਿ ਸਵੇਰੇ ਸ਼ਾਮ ਮੱਝਾਂ ਨੂੰ ਚੋਣ ਲਈ ਇੱਕ ਥਾਂ 'ਤੇ ਲਿਜ ਕੇ ਜਾਇਆ ਜਾਂਦਾ ਹੈ। ਇਹ ਸ਼ੈੱਡ ਬਹੁਤ ਸਾਫ਼ ਸੁਥਰਾ, ਇਹ ਮਿਲਕਿੰਗ ਪਾਰਲਰ ਸ਼ੈੱਡ ਦੇ ਬਿਲਕੁਲ ਨਾਲ ਬਹੁਤ ਸਾਫ਼ ਸੁਥਰੀ ਥਾਂ ਬਣਾਇਆ ਜਾਂਦਾ ਹੈ। ਔਰ ਇੱਥੇ ਸਾਫ਼ ਸਫਾਈ ਦੀ ਹਰ ਤਰ੍ਹਾਂ ਦਾ ਧਿਆਨ ਰੱਖਿਆ ਜਾਂਦਾ ਹੈ, ਕਿਉਂਕਿ ਦੁੱਧ ਪੈਦਾ ਕਰਨ ਦੇ ਟਾਈਮ ਜਾਂ ਦੁੱਧ ਚੋਣ ਦੇ ਟਾਈਮ ਕਿਸੇ ਤਰ੍ਹਾਂ ਦਾ ਵੀ ਕੋਈ ਬੈਕਟੀਰੀਆ ਦੁੱਧ ਦੇ ਵਿੱਚ ਐਂਟਰ ਨਾ ਹੋਣ। ਥੈਂਕ ਯੂ ਜੀ।